बसमिल्लाहमरिम लखा के करोड़ों तदोसलाम नबी करीम रऊफ़ुरम सल्लाम परल पर और उनकी पर स्वाद सब्र हुसैन दार हैदों करबर सिद्को सफ़ा दद मुक गई उधर जूरो जफा द खात्माए इधर सिदको सफ़ा दी हद मुक गई उधर पहुँचिया बुखल अखीर उत्ते इधर जुदो सखा दी हद मुक गई यारों दसवीं मुहरम दी जुम्मे पेशी यारों इश्क खुदा दी हद मुक गई एन इश्क मौला हुसैन याका हर शाह रब की राह तार गए ने सरे दस्त आश करबला अंदर नारे अल्लाह अकबर दे मार गए ने गारा खूनदा ते इटा सर दियाँ रबदा खाना मुकम्मल असार गए ने ਜਾਨਵਰ ਕੇ ਹਾਸ਼ਮੀ ਸ਼ਹਿਜ਼ਾਦਿਆਂ ਦੀ ਵਿਗੜੀ ਉਮਤ ਦੀ ਯਾਰੋ ਸੰਵਾਰ ਗਏ ਨੇ ਤੇ ਹਰ ਮਹਿਫਲ ਅੰਦਰ ਸ਼ਮਾ ਰੋਸ਼ਨ ਕਰਬਲਾ ਦੇ ਆ ਪਰਵਾਨਿਆਂ ਦੀ ਲਖਾ ਮਸਤ ਫਕੀਰ ਨੇ ਜਾਗੇ ਉੱਤੇ ਹਸਤੀ ਵਖਰੀ ਇਨਾ ਮਸਤਾਨਿਆਂ ਦੀ ਤੇ ਇਨਸਾਨ ਨੇ ਇਹਦਾ ਮੌਸਮ ਜ਼ਹਰਾ ਦਾ ਲਾਲੇ ਹਰ ਚੀਜ਼ ਨੂੰ ਜ਼ਵਾਲੇ ਇਹ ਲਾਜ਼ਵਾਲੇ ਇਨਸਾਨੀਅਤ ਦਾ ਮੌਸਮ ਜ਼ਹਰਾ ਦਾ ਲਾਲੇ ਮੇਰੇ ਕਾਬਲੇ ਇਤਰਾਮ ਸਜਣੋ ਤੇ ਬੇਲੀ ਹੋ ਜਦੋਂ ਹਸ਼ਰ ਦਾ ਮੈਦਾਨ ਲੱਗਾ ਹੋਏਗਾ ਹਰ ਇੱਕ ਨੂੰ ਆਪੋ ਆਪਣੀ ਪਈ ਹੋਏਗੀ ਮਾਂ ਧੀ ਦੀ ਗੱਲ ਨਾ ਸੁਣੇਗੀ ਧੀ ਮਾਂ ਦੀ ਗੱਲ ਨਾ ਸੁਣੇਗੀ ਬਾਪ ਬੇਟੇ ਦੀ ਗੱਲ ਨਾ ਸੁਣੇਗਾ ਬੇਟਾ ਬਾਪ ਦੀ ਗੱਲ ਨਾ ਸੁਣੇਗਾ ਹਰ ਤਰਫ ਨਫਸੀ ਨਫਸੀ ਦਾ ਆਲਮ ਹੋਏਗਾ ਕਿਸੇ ਨੂੰ ਇਹ ਜੁਰਤ ਨਹੀਂ ਹੋਏਗੀ ਕਿ ਰੱਬ ਅਲੋ ਇੱਜ਼ਤ ਦੇ ਹਜ਼ੂਰ ਆਪਣੀਆਂ ਨਿਗਾਹਾਂ ਉੱਪਰ ਉਠਾ ਸਕੇ ਪੰਜਾਂ ਦਾ ਘਰਾਣਾ ਹੀ ਇੱਕ ऐसा आ आ कराना ਹੋਏਗਾ ਜਿਹੜਾ ਅਸੀਂ ਉਮਤ ਨੂੰ ਬੁਖਾਉਣ ਵਾਸਤੇ ਅੱਲਾ ਰੱਬੁਲ ਇਜ਼ਜ਼ ਦੇ ਹਜ਼ੂਰ ਆਪਣੀਆਂ ਕੁਰਬਾਨੀਆਂ ਦੀ ਯਾਦ ਲਾਏਗਾ ਪੰਤਨ ਪਾਕਦਾ ਕਰਾਣਾ ਕਹੇਗਾ ਐ ਬਾਦਿ ਤਾਲਾ ਅਸੀਂ ਤੇਰੇ ਦੀਨ ਦੀ ਖਾਤਰ ਮੈਦਾਨੇ ਕਰਬਲਾ ਦੇ ਵਿੱਚ ਆਪਣੀਆਂ ਜਾਨਾਂ ਦੇ ਨਜ਼ਰਾਂ ਨੇ ਪੇਸ਼ ਕੀਤੇ ਐ ਬਾਦਿ ਤਾਲਾ ਖੇਮਿਆਂ ਦੇ ਵਿੱਚ ਸਾਡੇ ਬੱਚੇ ਭੁੱਖੇ ਤੇ ਪਿਆਸੇ ਰਹੁੰਦੇ ਰਹੇ ਲੇਕਿਨ ਅਸੀਂ ਤੇਰੇ ਦੀਨ ਨੂੰ ਜ਼ਿੰਦਾ ਕੀਤਾ ਤੇਰੇ ਦੀਨ ਨੂੰ ਦੇਤੇ ਸਾਬਤ ਕਦਮ ਰਹੇ ਐ ਬਾਰੀ ਤਾਲਾ ਅਗਰ ਤੈਨੂੰ ਸਾਡੀ ਇਹ ਅਦਾ ਪਸੰਦ ਵਾ ਤੇ ਸਾਡੀ ਗੁਨਾਹਗਾਰ ਉਮਤ ਨੂੰ ਬਖਸ਼ ਲੈ ਐ ਬਾਰੀ ਤਾਲਾ ਕਰਬਲਾ ਦੇ ਨਾਨੇ ਸ਼ਹੀਦ ਅਲੀ ਅਸਗਰ ਦਾ ਵਾਸਤਾ ਅਲੀ ਅਕਬਰ ਦਾ ਵਾਸਤਾ ਐ ਬਾਰੀ ਤਾਲਾ ਸਾਡੀ ਉਮਤ ਨੂੰ ਬਖਸ਼ ਲਾ ਮੇਰੇ ਦੋਸਤੋ ਬਜ਼ੁਰਗੋ ਪੰਜ ਤਨ ਪਾਗ ਦਾ ਘਰਾਣਾ ਹੀ ਸਾਡੀ ਸ਼ਵਾਦ ਦਾ ਜ਼ਿੰਮੇਦਾਰ ਹੋਏਗਾ ਜਿਸਨਾ ਕਹਿੰਦੇ ਆ ਨਾ ਦਿਨ ਹਸ਼ਰ ਦਾ ਸੂਰਜ ਵੀ ਨਾਲ ਗਰਮੀ ਤਾਂ ਬੇਵਾਂਗੇ ਅੱਲਾਹ ਤਾਂ ਪਾਇਆ ਹੋਣਾ ਨਾ ਕੋਈ ਮਾਪੇ ਨਾ ਆਲ اولاد ਕੋਈ ਹਰ ਕੋਈ ਇੱਕ ਦੂਜੇ ਤੋਂ ਪਰ ਆਇਆ ਹੋਣਾ ਨਫਸੀ ਨਫਸੀ ਪੁਕਾਰੇਗਾ ਕੋਲੇ ਆਲਮ ਹਰ ਕੋਈ ਖੌਫ ਦੇ ਨਾਲ ਕਬਰਾਇਆ ਹੋਣਾ ਪਰ ਉਹਨੂੰ ਲੱਗਣਾ ਨਹੀਂ ਹਸ਼ਰ ਦਾ ਸੇਕ ਯਾਰੋ ਜਿਹਦੇ ਸਿਰ ਤੇ ਮੁਹੰਮਦ ਦਾ ਸਾਇਆ ਹੋਣਾ ਉਹਨੂੰ ਲੱਗਣਾ ਨਹੀਂ ਹਸ਼ਰ ਦਾ ਸੇਕ ਯਾਰੋ ਜਿਹਦੇ ਸਿਰ ਤੇ ਪੰਚਤਨ ਪਾਕ ਦਾ ਸਾਇਆ ਹੋਣਾ ਤੇ ਮੇਰੇ ਦੋਸਤੋ ਅਬਦਰਗੋ ਪੰਚਤਨ ਪਾਕ ਦਾ ਕਰਾਣਾ ਅਲਾ ਰਬੁਲ ਜ਼ਿੱਦ ਹਜ਼ੂਰ ਆਪਣੀਆਂ ਕੁਰਬਾਨੀਆਂ ਅਰਜ਼ ਕਰੇ ਕਿ ਕਾਹ ਬਾਰੀ ਤਾਲਾ ਅਗਰ ਤੈਨੂੰ ਸਾਡੀਆਂ ਕੁਰਬਾਨੀਆਂ ਪਸੰਦ ਆ ਤੇ ਇਹ ਕੁਰਬਾਨੀਆਂ ਦੇ ਸਿਰੇ ਦੇ ਵਿੱਚ ਸਾਡੀ ਗੁਨਾਹਗਾਰ ਉਮਤ ਨੂੰ ਬਖਸ਼ ਲੈ ਤੇ ਪੰਥਰ ਪਾਕ ਦਾ ਕਰਾਣਾ ਹਸ਼ਰ ਦੇ ਮੈਦਾਨ ਵਿੱਚ ਅੱਲਾ ਰਬੂ ਇੱਜ਼ਤ ਦੇ ਹਜ਼ੂਰ ਆਪਣੀਆਂ ਕੁਰਬਾਨੀਆਂ ਕਿਸ ਤਰ੍ਹਾਂ ਯਾਦ ਕਰਾਏਗਾ ਸੁਣੋ ਐ ਦੋਸਤੋ ਅੱਜ ਹਸ਼ਰ ਦੇ ਮੈਦਾਨ ਦਾ ਕਿੱਸਾ ਸੁਣੋ ਐ ਦੋਸਤੋ ਅੱਜ ਹਸ਼ਰ ਦੇ ਮੈਦਾਨ ਦਾ ਕਿੱਸਾ ਸੁਣੋ ਐ ਦੋਸਤੋ ਅੱਜ ਹਸ਼ਰ ਦੇ ਮੈਦਾਨ ਦਾ ਕਿੱਸਾ ਜ਼ਿਕਰ ਪੰਜ ਦਿਨ ਦਾ ਕਰਕੇ ਲੈ ਲੋ ਰੱਬ ਦੀ ਰਹਿਮਤੋਂ ਹਿੱਸਾ ਮੁਹੰਮਦ ਅਲੀ ਨਾਲੇ ਫਾਤਿਮਾ ਹਸਨੋ ਹੁਸੈਨ ਪੰਜ ਤਨ ਮੁਹੰਮਦ ਅਲੀ ਨਾਲੇ ਫਾਤਿਮਾ ਹਸਨੋ ਹੁਸੈਨ ਪੰਜ ਤਨ ਹਸ਼ਰ ਦੇ ਮੈਦਾਨ ਵਿੱਚ ਸਾਡੀ ਸ਼ਫਾਅਤ ਦੇ ਇਹੋ ਜ਼ਾਮਨ ਦਿਨ ਹਸ਼ਰ ਦਾ ਹੋਸੀ ਅਦਲ ਤੇ ਰਹਿਮਾਨ ਹੈ ਬੈਠਾ ਖੁਦਾ ਕੋਲ ਕੁਰਸੀ ਦਾ ਕੇ ਨਬੀਆਂ ਦਾ ਸੁਲਤਾਨ ਹੈ ਬੈਠਾ ਤੇ ਖਿਲਕਤ ਨਾਲ ਭਰਿਆ ਹਸ਼ਰ ਦਾ ਮੈਦਾਨ ਹੈ ਸਾਰਾ ਤੇ ਹਰਕਤ ਨਾਲ ਭਰਿਆ ਹਸ਼ਰ ਦਾ ਮੈਦਾਨ ਹੈ ਸਾਰਾ ਹਿਸਾਬਾਂ ਲਈ ਆਇਆ ਹੋਇਆ ਜ਼ਮੀਨੋਂ ਅਸਮਾਨ ਹੈ ਸਾਰਾ ਫਿਕਰ ਤੇ ਗਮ ਦੇ ਵਿੱਚ ਹੈਰਾਨ ਨੇ ਅਹਿਲੇ ਹਸ਼ਰ ਸਾਰੇ ਖੜੇ ਖਾਮੋਸ਼ ਨੇ ਅੱਲਾ ਦੇ ਹੁਕਮ ਦੇ ਇਹ منتظر ਸਾਰੇ ਈ ਵੇਖਣ ਕੇ ਜੰਨਤ ਵੱਲੋਂ ਇੱਕ ਖਾਤੂਨ ਆਵੇ ਹੱਥਾਂ ਵਿੱਚ ਕੱਪੜੇ ਚਾਏ ਨਾਲੇ ਰੋਵੇ ਨਾਲੇ ਕੁਰਲਾਵੇ ਖੁਦਾ ਆਖੇ ਹਸ਼ਰ ਵਾਲੋ ਕਰੋ ਇੱਜ਼ਤ ਬਤੂਲ ਦੀ नाले नज़र झुकाओ आए बेटी रसूर दी हरक दिया उस तरफ देखने तो रुक गई नज़र मुहम्मद तो स्वा सारे हशर दियाँ जुग गई नज़र जनाबे फातमा केंद्र तू तो सुन ए माल के हशर हशर नालों मेरा मजलूम दा इंसाफ पहला कर मेरे जि मजलूम नहीं रब्बा पुछ ले सारे मेरे वागू किसी दे बचड़े प्यासे तो नहीं मारे हुसैन असगर प्यासे नु चोख हत्थां ते पानी ਲੈਣ ਆਏ ਇਨਾ ਸ਼ਿਮਰਾਂ ਨੇ ਪਾਣੀ ਦੀ ਬਜਾਏ ਤੀਰ ਬਰਸਾਏ ਬੜਾਈ ਜ਼ੁਲਮ ਹੋਇਆ اے ਮੇਰੀ ਔਲਾਦ دے اُتے ਕਰੋੜਾਂ ਜ਼ਖਮ ਨੇ ਮੌਲਾ دلੇ ਬਰਬਾਦ دے اُتے نہ ਜੀਮਦਾ باپ سی نہ ماں تے نہ ہی ਕੋਲ ਸੀ ਨਾਲਾ ਬੁਲਾ کے ਕਰਬਲਾ دے وچ ਮਾਰ ਦਿੱਤੇ ਇਨਾ ਸ਼ੈਤਾਨاں جے نہیں اثਬਾਰ ਮੌਲਾ سمجھਦਾ ਮੈਂ دیوانی ہاں ਇਹ ਲਫੜ ਕਪੜੇ ਮੌਲਾ اے ਕਰਬਲਾ دی ਨਿਸ਼ਾਨੀ ਆ ਲਗਾ ਇਸ ਬੁਰਕੇ ਉਤੇ ਮੇਰੇ ਬਰਖਰਦਾਰ ਦਾ ਖੂਨ ਹੈ ਲਗਾ ਇਸ ਕੁਰਤੇ ਉਤੇ ਮੇਰੇ ਬਰਖਰਦਾਰ ਦਾ ਖੂਨ ਹੈ ਹੁਸੈਨ ਬਿਨੈ ਅਲੀ ਸૈયਦ ਅਬਰਾਰ ਦਾ ਖੂਨ ਹੈ ਇਹ ਫਟੇ ਹੋਏ ਬੁਰਕੇ ਮੌਲਾ ਸૈયਦਾਦੀਆਂ ਦੇ ਵੇਖ ਇਹ ਟੁਕੜੇ ਚਾਦਰ ਦੇ ਮੌਲਾ ਸ਼ਹਿਜ਼ਾਦੀਆਂ ਦੇ ਵੇਖ ਇਹ ਗੱਲ ਸੁਣ ਕੇ ਹਸ਼ਰ ਦਾ ਮੈਦਾਨ ਕੰਮ ਗਿਆ ਸਾਰਾ ਖੁਦਾ ਹੈ ਬੇਖਦਾ ਤੇ ਮੁਹੰਮਦ ਮਾਰਿਆ ਨਾਰਾ ਚੁੱਪ ਕਰ ਐ ਬੇਟੀ ਇਹ ਜ਼ੁਲਮ ਸਾਡੇ ਤੇ ਨਹੀਂ ਹੋਇਆ ਆਸਾਂ ਤੇ ਖੂਨ ਦੇ ਕੇ ਆਪਣੀ ਉਮਤ ਦਾ ਗੁਨਾਹ ਤੋਇਆ ਜਨ ਖੁਦਾ ਫਰਮਾਇਆ ਫਾਤਿਮਾ ਜ਼ਾਲਮਾਂ ਤੈ ਮੈਂ ਸਜ਼ਾ ਦੇ ਸਾਂ ਜਜ਼ੀਦਾ ਨੂੰ ਮੈਂ ਦੋਜ਼ਖਾ ਹਾਵ ਹੀ ਗਏ ਵੇ ਸੁਟਾ ਦੇ ਸਾਂ ਮੇਰਾ ਇਹ ਫੈਸਲਾ ਐ ਫਾਤਿਮਾ ਜੰਨਤ ਉਫ ਹੀ ਜਾਵੇਗਾ ਕਿ ਜਿਸ ਦੀ ਪਰਚੀ ਤੇ ਪੰਜ ਤਨ ਦਾ ਘਰਾਣਾ ਮੋਹਰ ਲਾਵੇਗਾ ਦੁਆ ਕਰੋ ਸਜਨੋ ਤੋ ਬੀ ਲਿਓ ਅੱਜ ਬਖਸ਼ਿਸ਼ਾਂ ਦੀ ਕਰਨਾ ਵਕ ਜਾਵੇ ਸਾਡੀ ਵੀ ਪਰਚੀ ਤੇ ਅੱਜ ਬਖਸ਼ਿਸ਼ਾਂ ਦੀ ਮੋਹਰ ਲੱਗ ਜਾਵੇ